ਤੇ ਆਏ ਆ ਭਾਜੀ, ਇਹਦਾ ਪ੍ਰੋਸੀਜਰ ਦੱਸਿਓ ਕਿ ਕਿੱਦਾਂ ਬਣਾਏ ਜਾਂਦੇ ਨੇ ਭੱਲੇ। ਇਹ ਸਰ ਦਾਲ ਹੁੰਦੀ ਚਣੇ ਦੀ, ਇਹਨੂੰ ਪਹਿਲੇ ਭੀਣਾ ਪੈਂਦਾ ਪਾਣੀ 'ਚ, ਉਹਦੇ ਬਾਅਦ 'ਚ ਗ੍ਰਾਈਂਡਰ 'ਚ ਕਢਾਉਣੀ ਪੈਂਦੀ, ਉਹਦੇ ਬਾਅਦ ਦੁਬਾਰਾ ਪੀਸਣਾ ਪੈਂਦਾ ਇਹਨੂੰ, ਉਹਦੇ ਬਾਅਦ ਇਹ ਕਰਕੇ ਇਹਨੂੰ ਦੁਬਾਰਾ ਇਹਦੇ ਬਣਾਈ ਜਾਂਦੇ। ਇਹ ਪੀਠੀ ਤਿਆਰ ਹੁੰਦੀ ਹੈ ਹਾਂਜੀ। ਤੇ ਜਿਹੜਾ ਇਹਦਾ ਆਪਾਂ ਤਿਆਰ ਕਰਨੇ ਆ ਪੀਠੀ, ਦਾ ਪ੍ਰੋਸੀਜਰ ਕਿੰਨਾ ਕੁ, ਮਤਲਬ ਕਿ ਕਿੰਨੀ ਦੇਰ ਦਾਲ ਨੂੰ ਪਕਾਉਣੇ ਪੈਂਦਾ? ਇਹ ਕੋਈ ਲੱਭੀਆਂ ਕੋ 2 ਘੰਟੇ ਲੱਗ ਜਾਂਦੇ ਆ। 2-3 ਘੰਟੇ ਲੱਗ ਜਾਂਦੇ ਆ। ਤੇ ਉਸ ਤੋਂ ਬਾਅਦ ਇਹ ਤੁਸੀਂ ਕੜੀ ਪੱਤਾ ਪਾਇਆ ਦਾ? ਹਾਂ, ਕੜੀ ਪੱਤਾ ਪਾਇਆ, ਉੱਪਰ ਧਨੀਆ ਜੀਰਾ ਵਗੈਰਾ ਮਸਾਲਾ ਵਗੈਰਾ। ਅੱਛਾ। ਹਾਂਜੀ ਹਾਂਜੀ। ਤੇ ਤੁਹਾਡੇ ਕੋਲ ਵੈਰਾਈਟੀ ਕਿਹੜੀ ਹੈ ਇਸ ਵੇਲੇ ਭੱਲਿਆਂ ਦੀ? ਸਾਡੇ ਕੋਲ ਵੈਰਾਈਟੀ ਇਸ ਵੇਲੇ ਇਹ ਸਿੰਪਲ ਵਾਲੇ ਬੜੇ ਨੇ, ਉਹ ਪਿਆਜ਼ ਵਾਲੇ ਨੇ। ਪਿਆਜ਼ ਵਾਲੇ ਆ? ਹਾਂਜੀ। ਇਹ ਮਿਰਚ ਪਕੌੜਾ। ਮਿਰਚ ਪਕੌੜਾ। ਜੀ। ਇਹ ਦਹੀਂ ਭੱਲਾ। ਦਹੀਂ ਭੱਲਾ। ਇਹ ਕਾਂਜੀ ਵੜਾ। ਕਾਂਜੀ ਵੜਾ। ਹਾਂਜੀ ਹਾਂਜੀ। ਤੇ ਇਹਦਾ ਰੇਟ ਕੀ ਹੈ ਸਾਨੂੰ ਦੱਸ ਦੀजिए। ਇਹ ਰੇਟ ਹੈ ਸਾਰੀ ਦਾ 20 ਰੁਪਏ ਦੇ 8 ਪੀਸ ਹੈ। 20 ਰੁਪਏ ਦੇ 8 ਪੀਸ। ਇਹ ਬੜੇ ਨੇ ਪਿਆਜ਼ ਵਾਲੇ, ਇਹ 20 ਰੁਪਏ 4 ਹੈ। 20 ਰੁਪਏ ਦੇ 4 ਜੀ। ਮਿਰਚ ਪਕੌੜਾ 10 ਰੁਪਏ ਦੀ 1 ਹੈ, 20 ਦੀਆਂ 3 ਹੈ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਹੁਣ ਜਿੱਦਾਂ ਦੇਖੋ ਲੋਕੀ ਆਣਾ ਚਾਹੀਏ ਤੁਹਾਡੀ ਦੁਕਾਨ ਤੇ ਕਿੱਦਾਂ ਪਹੁੰਚ ਸਕਦੇ ਆ ਇੱਥੇ ਤੱਕ, ਥੋੜਾ ਹਿੰਟ ਦੇ ਦਿਓ। ਦੁਕਾਨ ਦਾ ਨਾਮ ਦੱਸੋ। ਮੇਰਾ ਨਾਮ ਤਿਲਕ ਰਾਜ ਹੈ, ਤਿਲਕ ਚਾਟ ਹਾਊਸ। ਤਿਲਕ ਚਾਟ ਹਾਊਸ। ਤੇ ਸਾਹਮਣੇ ਕਿਲਾ, ਇਹ ਸਾਹਮਣੇ ਤੁਸੀਂ ਕਿਲਾ ਦੇਖ ਰਹੇ ਹੋ, ਕਿਲੇ ਦੇ ਸਾਹਮਣੇ ਤਿਲਕ ਚਾਟ ਹਾਊਸ। ਠੀਕ ਹੈ। ਤੇ ਬੈਕ ਸਾਈਡ ਇਨ ਕੇਸ ਤੁਹਾਨੂੰ ਬਾਥਰੂਮ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਆਪਣਾ ਲਖਨਪੁਰ ਮੇਨ ਜਿਹਨੂੰ ਕਹਿੰਦੇ ਅੱਡਾ ਹੈਗਾ ਆ, ਇੱਥੇ ਬਾਥਰੂਮ ਫੈਸਿਲਿਟੀ ਬਹੁਤ ਘੱਟ ਹੈ, ਤੇ ਪਿੱਛੇ ਇਹਦੇ ਬਾਥਰੂਮ ਫੈਸਿਲਿਟੀ ਵੀ ਹੈਗੀ ਆ। ਤੇ ਅਸੀਂ ਹੁਣ ਭਾਈ ਕੋਲ ਭੱਲੇ ਟਰਾਈ ਕਰਨੇ ਆ ਕਿਹੋ ਜਿਹੇ ਆ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਣੇ ਆ ਕਿ ਕਿਹੋ ਜਿਹਾ ਟੇਸਟ ਹੈ। ਭਾਈ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਲਖਨਪੁਰ 'ਚ ਭੱਲੇ ਲਾਉਂਦੇ? ਮੇਰੀ 18 ਉਮਰ ਹੈ, ਮੈਂ ਪਹਿਲਾਂ ਲੱਗਿਆ। ਮਤਲਬ ਕਿ ਪਹਿਲੇ ਕਿੰਨੇ ਕੁ ਸਾਲ ਹੋ ਗਏ? ਲਗਭਗ 70-75 ਸਾਲ ਦੇ ਤੁਸੀਂ ਇਸ ਲਖਨਪੁਰ 'ਚ ਹੀ ਕੰਮ ਕਰ ਰਹੇ ਹੋ। ਤੇ ਤੁਹਾਡਾ ਮਤਲਬ ਕਿ ਕੀ ਵੈਰਾਈਟੀ ਤੁਹਾਡੇ ਕੋਲ ਇਸ ਵੇਲੇ ਭੱਲਿਆਂ ਦੀ ਹੈਗੀ ਹੈ? ਸਾਡੇ ਕੋਲ ਹੈਗੇ ਪਾਲਕ ਵਾਲੇ ਬੜੇ, ਪਾਲਕ ਦੇ ਵੜੇ ਤੇ ਮਿਰਚ ਵਾਲੇ ਵੜੇ, ਹੋਰ ਸਾਦੇ। ਤੇ ਕੀ ਪ੍ਰਾਈਸ ਤੁਸੀਂ ਰੱਖੇ ਦੇ ਆ? 20 ਰੁਪਏ ਪਲੇਟ ਹੈਗੀ ਹੈ। 20 ਰੁਪਏ ਪਰ ਪਲੇਟ। ਤੇ ਕਿੰਨੇ ਪੀਸ ਹੈਗੇ ਉਹ 'ਚ? ਇਹ 8 ਪੀਸ ਨਾਲ 3 ਪੀਸ। ਤੇ ਮਤਲਬ ਕਿ ਸੁਪੀਰੀਅਰ ਹੈਗਾ ਪਾਲਕ ਵਾਲੇ, ਇਸ ਕਰਕੇ 3 ਪੀਸ ਹੈਗਾ। ਤੇ ਜਿਹੜੇ ਆਪਣੇ ਸਿੰਪਲ ਹੈਗੇ ਉਹ 8 ਪੀਸ ਨੇ। ਮਿਰਚ 10 ਰੁਪਏ ਦੀ। ਮਿਰਚ ਪਰ ਪੀਸ 10 ਰੁਪੀਸ। ਤੇ ਜਿਹੜੇ ਆਪਣੀ ਚਟਨੀਆਂ ਹੈਗੀਆਂ, ਚਟਨੀ ਵਿੱਚ ਪਾ ਕੇ ਤੇ ਜਿਹੜਾ ਆਪਣਾ ਮੈਂ ਦੇਖ ਰਿਹਾ ਇਹ ਕੀ ਹੈ, ਕੀ ਚੀਜ਼ ਹੈ? ਚਟਨੀ ਹੈ। ਠੀਕ ਹੈ ਜੀ। तो इस वेले असी लखनपुर किले के लागे खड़ोते हैं। तो जेकर तुहानू साडा ये फूड ब्लॉग पसंद लगे तो साडे इस चैनल को सबसक्राइब करो, वीडियो को लाइक करो तो वध तो वध शेयर करो।